سبحان اللہ سبحان اللہ وبحمدہ سبحان اللہ العظیم مالک الملک لا شریک لہ جس گھڑی کہہ دے محمد قل ہو اللہ احد سن کے فرماتے علی کیا جان اللہ الصمد لم یلد کہتے حسن ولم یولد کہتے حسین فاطمہ کہتی ولم یکن لہ کفوا احد مالک الملک لا شریک وحدہ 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 لا الہ الا ہو وحدہ لا الہ الا عاشقاں عاشقاں جان و دل نثار کند وفدینہ بذبح عظیم وترکنا علیہ فی الآخرین سلام علی ابراہیم عاشقاں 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 جان و دل نثار کند ان اللہ اشترى من المؤمنین انفسهم و اموالهم بِأَنَّا لَهُمُ الْجَنَّةَ يُقَاتِلُونَ فِي سَبِيلِ اللَّهِ فَيَقْتَلُونَ وَيُقْتَلُونَ اللہ دا فرمانِ قرآن کریم کہ میں جنت دا سودا کیتا ہے تے کیتا مومنہ نڑے ان اللہ اشترى من المؤمنین انفسهم اللہ جی نے فرمایا جنت دے بیٹھا ہوں تے مومنوں کولوں کی لے آئے انفسهم میں نے ان سے جانے لی واموالہم اور ان سے مال لیا سبحان اللہ جانا تے مال لیا ہے جنت دیتی مومنوں نو میں کہ اللہ جی انہاں مومنوں دی پہچان کی ہے اللہ فرمایا فیقتلونا ویقتلون او میرے واسطے قتل کردے بھی نے
ਤੇ ਮੇਰੀ ਰਾਹ ਤੇ ਖੁਦ ਵੀ ਸ਼ਹੀਦ ਹੋ ਜਾਂਦੇ ਨੇ। ਜਿਹੜਿਆਂ ਮੋਮਨਾਂ ਨਾਲ ਅੱਲਾ ਨੇ ਸੌਦਾ ਕੀਤਾ, ਅੱਲਾ ਨੇ ਮੋਮਿਨੀਨ ਨਾਲ ਸੌਦਾ ਕੀਤਾ ਤੇ ਮੈਂ ਜ਼ਿਕਰ ਸ਼ੁਰੂ ਕੀਤਾ ਅਮੀਰ ਅਲ ਮੋਮਿਨੀਨ ਦਾ, ਸੁਭਾਨ ਅੱਲਾ, ਕਿ ਜਿਹੜਾ ਉਹਨਾਂ ਮੋਮਨਾਂ ਦਾ ਸਰਦਾਰ ਹੈ। ਓ ਖੁਦਾ ਵੰਦਾ ਸਿਤਮ ਯੇ ਕਿਆ ਹੁਆ ਹੈ, ਜ਼ਮੀ ਪੇ ਆਸਮਾਂ ਗਿਰਨੇ ਚਲਾ ਹੈ, ਦਰੋ ਦੀਵਾਰ ਮਿੰਬਰ ਰੋ ਰਹੇ ਹੈ, ਲਹੂ ਮਸਜਿਦ ਮੇਂ ਕਿਸਕਾ ਬਹਿ ਰਹਾ ਹੈ, ਸਦਾ ਰੋਤੇ ਹੋਏ ਜਬਰੀਲ ਨੇ ਦੀ ਹਿਦਾਇਤ ਕਾ ਮੁਨਾਰਾ ਗਿਰ ਗਿਆ ਹੈ, ਅਲੀ ਕੇ ਸਰ ਪੇ ਸਜਦੇ ਮੇਂ ਲਗੀ ਜ਼ਰਬ, ਯਹੀਂ ਸੇ ਕਰਬਲਾ ਕੀ ਇਬਤਦਾ ਹੈ, ਅਭੀ ਸਜਦਾ ਹੈ ਬਾਕੀ ਜ਼ੇਰੇ ਖੰਜਰ, ਯੇ ਕਿਉਂ ਇਸਲਾਮ ਕਾ ਦਿਲ ਡੂਬਤਾ ਹੈ, ਹੈ ਧੜਕਨ ਸਾਂਸ ਲੈਣੇ ਕਾ ਬਹਾਨ, ਹਾਂ ਦਿਲੇ ਮੈਂ ਸਮਤੋ ਇੱਕ ਮਾਤਮ ਕਦਾ ਹੈ, ਆਸ਼ਿਕਾਂ ਜਾਨੋ ਦਿਲ ਨਿਸਾਰ ਗੁਨਤ, ਬਰਦਰੇ ਲਾ ਇਲਾਹਾ ਇਲਾਹੂ, ਕੁਰਾਨ ਕੇ ਲਫਜ਼ ਲਫਜ਼ ਕੀ ਸੱਚੀ ਦਲੀਲ ਹੈ, ਤਾਹਾ ਯਾਸੀਨ ਮੁਜ਼ੰਮਿਲ ਮੁਦੱਸਰ ਅਹਿਮਦ ਮੁਹੰਮਦ, ਸੁਭਾਨ ਅੱਲਾਹ, ਕੁਰਾਨ ਕੇ ਲਫਜ਼ ਲਫਜ਼ ਕੀ ਸੱਚੀ ਦਲੀਲ ਹੈ, ਮੇਰੇ ਹਜ਼ੂਰ ਮੇਰੇ ਖੁਦਾ ਕੀ ਦਲੀਲ ਹੈ, ਨਬੀਓ ਕੀ ਭੀੜ ਮੇਂ ਵੀ ਤਨਹਾ ਦਿਖਾਈ ਦੇ, ਵੇਖੋ ਨਾ ਬਿਲਕੁਲ ਥੋੜੀ ਜਿਹੀ ਭੀੜ ਹੈ ਤੇ ਇਹਨਾਂ ਵਿੱਚੋਂ ਇੱਕ ਸ਼ਖਸ ਨੂੰ ਵੇਖਣਾ ਹੋਵੇ ਨਾ, ਇੱਕ ਸ਼ਖਸ ਨੂੰ, ਤੇ ਬੰਦਾ ਕਿਵੇਂ ਵੇਖੇਗਾ, ਇਧਰੋਂ ਸ਼ੁਰੂ ਹੋਵੇਗਾ, ਇੰਜ ਕਰਕੇ ਲਗਾਵੇਗਾ ਤੇ ਫਿਰ ਉਹਨੂੰ ਸਮਝ ਆਵੇਗੀ ਕਿ ਉਹ ਹੈ ਕਿ ਉਹ ਹੈ, ਕਿਵੇਂ ਜੀ ਗੱਲ ਹੈ। ਤੇ ਜੇ 1,24,000 ਤੋਂ ਵੇਖਣਾ ਪਵੇ ਤਾਂ ਫਿਰ ਸੁਭਾਨ ਅੱਲਾਹ, ਇੰਨਾ ਮਜਮਾ ਹੋਵੇ 1,24,000 ਚ ਉਹ ਹੀ ਦਿਸੇਗਾ ਕਿ ਜਿਹੜਾ ਫਿਰ ਸਾਰਿਆਂ ਤੋਂ ਉੱਚਾ ਹੋਇਆ, ਸੁਭਾਨ ਅੱਲਾਹ। ਨਬੀਓ ਕੀ ਭੀੜ ਮੇਂ ਵੀ ਤਨਹਾ ਦਿਖਾਈ ਦੇ, ਨਬੀ ਅਲੈਹਿ ਸਲਾਤੁ ਵਸਲਾਮ ਕੋਲ ਭਾਵੇਂ ਕੋ ਕਿੱਡੇ ਵੀ ਉੱਚੇ ਕੱਦ ਵਾਲਾ ਵੀ ਆ ਜਾਂਦਾ ਸੀ ਨਾ, ਨਬੀ ਪਾਕ ਦੇ ਕੋਲ ਆਉਣ ਤੋਂ ਪਹਿਲੋਂ ਪਹਿਲੋਂ ਹੀ ਅੱਲਾ ਉਹਨੂੰ ਇੰਨਾ ਇੰਨਾ ਨੀਵਾਂ ਕਰ ਦਿੰਦਾ ਸੀ। ਸੁਭਾਨ ਨਬੀਓ ਕੀ ਭੀੜ ਮੇਂ ਵੀ ਤਨਹਾ ਦਿਖਾਈ ਦੇ, ਤਾਰੀਖੀਓ ਮੇਂ ਸਮਝ ਲਾਤੀ ਦਲੀਲ ਹੈ, ਸਾਇਆ ਵੀ ਪੇਸ਼ ਕਰ ਨਾ ਸਕੇ ਕੋਈ ਰੋਸ਼ਨੀ, ਆਪਣੇ ਵਜੂਦ ਪਾਕ ਕੀ ਖੁਦ ਹੀ ਦਲੀਲ ਹੈ, ਨਬੀਓ ਮੇਂ ਉਨਕੀ ਜ਼ਾਤ ਮੁਜ਼ਫਰ ਹੈ ਆਖਰੀ, ਮਾ ਕਾਨ ਮੁਹੰਮਦ
ਜਦੋਂ ਵੀ ਸਰਕਾਰ ਦਾ ਨਾਮ ਆਵੇ ਨਾ ਸਿਰ ਸਾਰਿਆਂ ਨੂੰ ਨੀਵੇਂ ਕਰਨੇ ਚਾਹੀਦੇ। ਮਾਕਾਨ ਮੁਹੰਮਦ ਅਬਾ ਅਹਦ ਰਿਜਾਲਕੁਮ ਵਲਾਕਿਨ ਰਸੂਲ ਅੱਲਾਹ ਵਖਾਤਮ ਨਬੀ ਨਬੀਓ ਮੈਂ ਉਨਕੀ ਜ਼ਾਤ ਮੁਜ਼ਫਰ ਹੈ ਆਖਰੀ ਲੇਕਿਨ ਵਜੂਦ ਹੱਕ ਕੀ ਵੋ ਪਹਿਲੀ ਦਲੀਲ ਹੈ ਜਿਸ ਦੀ ਨਜ਼ਰ ਮੇਰੇ ਢੋਲ ਤੇ ਪੈਂਦੀ ਜਿਸ ਦੀ ਨਜ਼ਰ ਪਾਕ ਮੁਹੰਮਦ ਤੇ ਪੈਂਦੀ ਮੈਨੂੰ ਕੁਛ ਲੈਦੀ ਲੈਂਦੀ ਇਹੋ ਕਹਿੰਦੀ ਇਹੋ ਕਹਿੰਦੀ ਮਦੀਨੇ ਦੇ ਚੰਨ ਸੋਹਣਿਆ ਮਦੀਨੇ ਦੇ ਚੰਨ ਸੋਹਣਿਆ ਮਦੀਨੇ ਦੇ ਚੰਨ ਸੋਹਣਿਆ ਗਲੀ ਕੇ ਜ਼ਰਰੇ ਹੈ ਕਿ ਜਿਨ ਸੇ
जो फसा है मेहरुमा का सीना। मैंने पूछा अर्श से के देखी है कहीं कोई मदीने सी जमीन। अर्श ने कहा बरतरी की कसम कहीं नहीं नहीं ऐसा चमके हो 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 ऐसा चमके ऐसा चमके हो ऐसा चमके हो ऐसा चमके हो ऐसा चमके हो। तेरे ही नूर ने जुल्मत का भरम तोड़ दिया। तेरे ही इबादत करो, इबादत कीती अल्लाह ने आखिया हाले और करो, इबादत होर कीती ते अल्लाह ने आखिया हाले करी आओ, इबादत बेबहा कीती सारे अंबिया ने ते साडे आका रूह की अल्लाह फरमाया इबादत को कम करो। सुभान अल्लाह। या अय्युहल मुज़म्मिल कुम बिललैल इल्ला क़लीलन निस्फ़हु। अल्लाह क्या महबूब जी तुसी सारी सारी रात ही जाग दे रहे हो ते तुहाडे पैरां ते सोजश आ जांदी है, मैनूं नहीं चंगी लगदी। अल्लाह क्या कलीलन कलील कहते हैं थोड़े रो कि कलील बिचों भी नहीं सब हिस्सा जाग लिया करो। अल्लाह ने कलील जी को हद नहीं दसी अगे इना थोड़ा के इना के इना नहीं। अल्लाह फरमाया कलीलन निस्फहु ते कलील दा छोटा दर्जा एक सेकंड। इस प्यार तो वध कोई प्यार भी नहीं। इस प्यार तो वध कोई प्यार भी नहीं। पिछता नग नजरी आंदा पिछता नग नजरी आंदा आबिद नू माबूद पिया अके आबिद नू माबूद पिया जो होरी इबादत घट कर लो। अल्लाह फरमाया हबीब मैंने तुम्हारे जिक्र को बुलंद किया। अल्लाह ने कोई पैमाना नहीं दसिया इना बुलंद इना इना नहीं। आज तक किसी आलम नू नहीं पता लगा कि नबी करीम का जिक्र किन्ना खूब बुलंद है। सुभान अल्लाह। ते जिदे जिक्र दी बुलंदी दा नहीं इलम हो सकदा उस पाकजात दा को की सोचेगा। कि जिदा जिक्र इना उच्चा है
ਅਕਲਾਂ ਸੋਚ ਸੋਚ ਕੇ ਬਹਿ ਗਈਆਂ ਨੇ। ਮਹਿਬੂਬ ਨੂੰ ਰੱਬ ਫਰਮਾਇਆ ਏ ਤੇਰਾ ਜ਼ਿਕਰ ਬੁਲੰਦ ਅਸਾਂ ਕੀਤਾ, ਤੇਰਾ ਜ਼ਿਕਰ ਬੁਲੰਦ ਅਸਾਂ ਕੀਤਾ। ਸੂਰਾ ਹੁਜਰਾਤ ਦੀ ਆਯਤਾਂ ਮੈਂ ਪੇਸ਼ ਕਰ ਰਿਹਾ। ਅੱਲਾਹ ਫਰਮਾਇਆ ਕੁਰਾਨ ਕਰੀਮ ਚ, ਮੇਰੇ ਮਹਿਬੂਬ ਦੇ ਕੋਲ ਬਹਿਣ ਵਾਲਿਓ, ਮੇਰੇ ਮਹਿਬੂਬ ਦੇ ਕੋਲ ਆਉਣ ਵਾਲਿਓ, ਕੋਈ ਵੀ ਮੇਰੇ ਮਹਿਬੂਬ ਤੋਂ ਉੱਚਾ ਨਾ ਬੋਲੇ। ਅੱਲਾਹ ਕਿਹਾ ਨਾ ਕੋਈ ਇਹਨਾਂ ਤੋਂ ਉੱਚਾ ਬੋਲੇ, ਨਾ ਕੋਈ ਇਹਨਾਂ ਤੋਂ ਅੱਗੇ ਟੁਰੇ। ਅੱਲਾਹ ਫਰਮਾਇਆ ਜੇ ਕਿਸੇ ਨੇ ਵੀ ਕੋਈ ਸ਼ੋਹੀ ਐਂ ਦੀ ਕੀਤੀ ਨਾ, ਤੇ ਉਹਨੂੰ ਪਤਾ ਵੀ ਨੀ ਲੱਗਣਾ, ਅਮਾਲ ਉਹਦੇ ਮੈਂ ਜ਼ਾਇਆ ਕਰ ਦੇਣਾ। ਹੈ ਅਦਬ ਦੀ ਜਾ ਮਹਿਬੂਬ ਮੇਰਾ, ਹੈ ਅਦਬ ਦੀ ਜਾ ਚਲਨਾ ਚਾਹੀਏ ਸਰ ਕੇ ਬਲ, ਯੇ ਹਰਮ ਸੇ ਸ਼ਾਨ ਮੇ ਕਮ ਨਹੀਂ ਹੈ ਅਦਬ ਦੀ ਜਾ। ਕਾਬਾ ਤਵਾਫ ਕਰਤਾ ਹੈ ਯੇ ਵੋ ਮਕਾਮ ਹੈ, ਅਦਬ ਦੀ ਜਾ। ਸਪਾਰੇ ਦੀ ਯਾਦ ਪੇਸ਼ ਕਰ ਰਿਹਾ। ਅੱਲਾਹ ਫਰਮਾਇਆ ਇਨ ਅਲਜ਼ੀਨ ਯੁਬਾਯਿਉਨਕ
انما يبايعون الله يد الله فوق ايديهم فمن نقص فانما ينقص على نفسه ومن اوفى بما عهد عليه الله فسيؤتيه اجرا عظيما الله فرمایا محمد کے ہاتھوں پہ بیعت ہونے والوں بیعت ہونے سے پہلے پہلے سوچ لینا بیعت ہو کے پھر نہ جانا اللہ نے فرمایا نیچے والا ہاتھ مصطفیٰ کا ہے اوپر والا میرا ہے سبحان اللہ بظاہر دومی ہاتھ ہی حضور دے ہاتھ رب دا ہاتھ رب دا ہاتھ رب دا تے بیعت رسول دی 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 گل دسی اے قران نے اصول دی گل دسی اے قران نے اصول دی باقی کہنا شک رہ گیا تیری بدر شان میاں کدے ختم نہ ہون سے آیا شرک شرک مکان دے پیچھے ہی پہ گئے شرک مکان دے پیچھے ہی پہ گئے شرک مکان دے پیچھے ہی پہ گئے اے مفتی عالم بھارے مفتی عالم بھارے سورت دی پوجا نہیں مکنی سورت دی پوجا نہیں مکنی بھاوے لکھاں لالن چارے بھاوے لکھاں لالن چارے رب دا ہتھ آسانی چھڑنا رسائی نہیں ہندی آتی اللہ کر دے رہے یہ نماز وچ ہو جائے گی نماز کہ جی میں اپنا صرف آتی اللہ کریے نماز ہی پوری نہیں ہونی جن دیر تک آتی الرسول نہیں کر رہے سبحان اللہ اینا پڑھ دے رہے وہاں اشہاد ان لا الہ الا اللہ وحدہ لا شریک لہ کدی نہیں ہونی جن دیر تک وہ دے محبوب دا نام نہیں لینا واشہد ان محمد عبدہ و رسول ہن پوری ہو گئی کُل لکھ بھی سجدہ کرے تیرے بن تے رسائی نہیں ہوندی نمازاں وچ نال اپنے نمازاں وچ نال اپنے اللہ جگ تو دوائیاں دوائیاں جہان لی نور بن گئی
ਲਈ ਨੂਰ ਬਣ ਗਏ ਤੇਰੇ ਕਦਮਾਂ ਦੀ ਖਾਕ ਰੱਬ ਜਾਣ ਜਹਾਨ ਲਈ ਨੂਰ ਬਣ ਗਏ ਤੇਰੇ ਕਦਮਾਂ ਦੀ ਖਾਕ ਰੱਬ ਜਾਣੇ ਇੱਕ ਸੀ ਮੁਸ਼ਰਕ ਤੇ ਹੈ ਸੀ ਵੀ ਅੰਨਾ ਉਹਦੀ ਬੇਟੀ ਨੇ ਸਰਕਾਰ ਦੀ ਤਾਰੀਫ ਸੁਣੀ ਤੇ ਉਹਦੇ ਦਿਲ ਵਿੱਚ ਹੁੱਬੇ ਮੁਸਤਫਾ ਪੈਦਾ ਹੋਏ ਨਬੀ ਕਰੀਮ ਸੈਰ ਫਰਮਾ ਰਹੇ ਸਨ ਤੇ ਉਸ ਬੇਟੀ ਨੇ ਕਿ ਜਿੱਥੇ ਸਰਕਾਰ ਦੀ ਨਲੈਨ ਪਾਕ ਨਕਸ਼ ਹੋਈ ਸੀ ਨਾ ਉੱਥੋਂ ਆ ਕੇ ਖਾ ਕੇ ਤਈਬਾ ਲਈ ਤੇ ਆਪਣੇ ਘਰ ਆ ਗਈ ਤੇ ਆ ਕੇ ਆਉਂਦੀ ਅੱਬਾ ਜੀ ਤੁਹਾਡੇ ਜੋ ਮੈਂ ਸੁਰਮਾ ਆਉਂਦਾ ਉਹ ਆਉਂਦਾ ਬੇਟਾ ਨਾ ਮੈਨੂੰ ਚਿੱਟਾ ਮੋਤੀ ਹੈ ਤੇ ਨਾ ਮੈਨੂੰ ਕਾਲਾ ਮੋਤੀ ਹੈ ਮੈਂ ਜਮਾਂਦਰੂ ਆਉਂਦਾ ਵਾਂ ਤੇ ਮੇਰੀ ਮਰਜ਼ ਹੈ ਲਾ ਇਲਾਜ ਉਸ ਆਖਿਆ ਅੱਛਾ ਉਸ ਆਖਿਆ ਭਾਵੇਂ ਲਾ ਇਲਾਜ ਹੈ ਮੈਨੂੰ ਆਪਣਾ ਕੰਮ ਤੇ ਕਰਨ ਦਿਓ ਉਹਨੇ ਉਸ ਆਖਿਆ ਕਰ ਲੈ ਉਸ ਬੇਟੀ ਨੇ ਖਿਆਲ ਮੁਸਤਫਾ ਲਿਆ ਕੇ ਨਾ ਤੇ ਬਿਸਮਿਲਾ ਪੜ੍ਹ ਕੇ ਉਸ ਖਾਕ ਵਿੱਚੋਂ ਸਲਾਈ ਲਾ ਕੇ ਆਪਣੇ ਬਾਪ ਦੀ ਅੱਖਾਂ 'ਚ ਜਪਾਈ ਅੱਖਾਂ ਵਿੱਚ ਫੌਰੀ ਰੋਸ਼ਨੀ ਹੋ ਗਈ ਸੁਭਾਨ ਅੱਲਾਹ ਤੇ ਉਹ ਆਂਦਾ ਬੇਟਾ ਕਮਾਲ ਸੁਰਮਾ ਆਂਦਾ ਹੋਰ ਕੋ ਸੁਰਮਾ ਪਾਈਏ ਤੇ ਅੱਖਾਂ ਵਿੱਚੋਂ ਪਾਣੀ ਵੀ ਆਉਂਦਾ ਇਹ ਸੁਰਮਾ ਲੱਗਾ ਵੀ ਨਹੀਂ ਤੇ ਕੰਮ ਵੀ ਕਰ ਗਿਆ ਸੁਭਾਨ ਅੱਲਾਹ ਉਸ ਆਖਿਆ ਹੁਣ ਮੇਰੇ ਬਾਪ ਨੂੰ ਸ਼ਿਫਾ ਮਿਲ ਗਈ ਹੈ ਤੇ ਹੁਣ ਇਹਨੂੰ ਮੈਂ ਸੱਚ ਦੱਸਣੀ ਹੈ ਵੀ ਤੇਰੀਆਂ ਅੱਖਾਂ 'ਚ ਪਾਇਆ ਕੀ ਕਹਿੰਦੀ ਅੱਬਾ ਜੀ ਤੁਹਾਨੂੰ ਦੱਸਾਂਗੇ ਤੁਹਾਡੀਆਂ ਅੱਖਾਂ 'ਚ ਕੀ ਪਾਇਆ ਕਹਿੰਦਾ ਹਾਂ ਬੇਟਾ ਅਤੇ ਉਹ ਬੇਟੀ ਆਉਂਦੀ ਹੈ ਜੇ ਸੱਚ ਪੁੱਛੇ ਨਾ ਇਹ ਦਾਰੂ ਨਾ ਕੋਈ ਦਵਾਈ ਸੱਚ ਪੁੱਛੇ ਨਾ ਇਹ ਦਾਰੂ ਨਾ ਕੋਈ ਦਵਾਈ ਸੱਚ ਪੁੱਛੇ ਨਾ ਦਾਰੂ ਨਾ ਕੋਈ ਦਵਾਈ